मिसकनसैप्शन या जो कभी कभी कन्फ्यूजन भी कह सकते हैं कि संत जी का जन्म 12 फरवरी को होया सी, पर एक्चुअली सच्चा नहीं है। उनका बर्थ 2 जून को होया सीगा। उनके क्योंकि उनके शहीदी नूं इन्नी क्लोज डेट है, गवर्नमेंट वगैरह सैलीब्रेट नहीं कर दी सीगी कि आप उनका बर्थडे सैलीब्रेट करिए। तो फिर मान ने कहता सीगा कि आप 12 फरवरी सैलीब्रेट कर लीए ਜਦੋਂ ਉਹਨਾਂ ਦੇ ਸਪੁੱਤਰ ਦਾ ਜਨਮ ਸੀਗਾ। ਸੰਤ ਜੀ ਦੇ 7 ਭੈਣ ਭਰਾ ਸੀਗੇ, 6 ਭਰਾ ਤੇ 1 ਭੈਣ। ਤੇ ਸ਼ੁਰੂ ਤੋਂ ਹੀ ਸੰਤ ਜੀ ਸਿੱਖੀ ਵਾਲੇ ਬਹੁਤ ਧਿਆਨ ਦਿੰਦੇ ਸੀਗੇ। ਉਹਨੇ ਦਾਦੀ ਜੀ ਨੂੰ ਉਹਨਾਂ ਨੇ ਮੂਲ ਮੰਤਰ ਸਿਖਾਇਆ ਸੀਗਾ ਜਦੋਂ 3 ਸਾਲਾਂ ਦੇ ਸੀਗੇ। ਤੇ ਉਹ ਫਿਰ ਸੁਣਦੇ ਹੁੰਦੇ ਸੀਗੇ ਉਹਨਾਂ ਦੇ ਜਦੋਂ ਉਹਦੇ ਦਾਦੀ ਜੀ ਪਾਠ ਕਰਦੇ ਹੁੰਦੇ ਸੀ, ਸੰਤ ਜੀ ਉਹਨਾਂ ਨੂੰ ਸੁਣਦੇ ਸੀਗੇ ਬਹੁਤ ਲੰਬੇ ਚਿਰਾਂ ਲਈ। ਤੇ ਉਹਦੇ ਜਿੱਦਾਂ ਮੈਂ ਕਿਹਾ ਸੀਗਾ ਉਹਦੇ 7 ਸਿਬਲਿੰਗ ਸੀਗੇ। ਉਹਦੇ ਭਰਾਵਾਂ ਦੇ ਨਾਂ ਸੀਗੇ ਭਾਈ ਜਗੀਰ ਸਿੰਘ, ਭਾਈ ਜਗਮੀਤ ਸਿੰਘ, ਭਾਈ ਹਰਚਰਨ ਸਿੰਘ, ਭਾਈ ਜਗਰਾਜ ਸਿੰਘ, ਭਾਈ ਹਰਜੀਤ ਸਿੰਘ ਤੇ ਭਾਈ ਵੀਰ ਸਿੰਘ। ਤੇ ਉਹਦੀ ਜਿਹੜੀ ਇੱਕ ਭੈਣ ਸੀਗੀ ਉਹਨਾਂ ਦਾ ਨਾਂ ਸੀਗਾ ਬੀਬੀ ਇੰਦਰਜੀਤ ਕੌਰ। ਠੀਕ ਆ। ਆ ਜਿਹੜੀ ਫੋਟੋ ਆ ਜਿਹੜੀ ਇਹ ਸਾਈਡ ਤੇ ਆ, ਇਹ ਸੰਤ ਜੀ ਦੇ ਪਿਤਾ ਜੀ ਆ ਭਾਈ ਬਾਬਾ ਜੋਗਿੰਦਰ ਸਿੰਘ ਜੀ। ਇੱਥੇ ਹੈਗੇ ਸੰਤ ਜੀ ਤੇ ਉਹਨਾਂ ਦੇ ਮਾਤਾ ਜੀ, ਮਾਤਾ ਨਿਹਾਲ ਕੌਰ ਜੀ। ਤੇ ਉੱਥੇ ਉਹਨਾਂ ਦੇ ਭਰਾ ਹੈਗੇ ਭਾਈ ਵੀਰ ਸਿੰਘ ਜੀ ਪਿੰਡਰਵਾਲੇ। ਇਹ ਹੁਕਮਨਾਮਾ ਹੈਗਾ ਜਿਹਦੇ ਤੋਂ ਸੰਤ ਜੀ ਦਾ ਨਾਂ ਰੱਖਿਆ ਗਿਆ। ਜਿਸ ਕਾ ਤਨ ਮਨ ਤਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ। ਤੇ ਇੱਥੋਂ ਜੱਜਾ ਨਿਕਲਿਆ ਸੀਗਾ, ਫਿਰ ਉਹਦਾ ਨਾਂ ਜਰਨੈਲ ਰੱਖਿਆ ਗਿਆ ਸੀ। ਠੀਕ ਹੈ। ਸੰਤ ਜੀ ਬਾਰੇ ਹੋਰ ਥੋੜੀ ਜੀ ਜਾਣ ਪਛਾਣ। ਜਦੋਂ ਸੰਤ ਜੀ ਦੇ ਪਿਤਾ ਜੀ ਬਾਬਾ ਜੋਗਿੰਦਰ ਸਿੰਘ ਜੀ, ਉਹਨਾਂ ਦੀ ਮਿਲਵਰਤ ਸੀਗੀ ਸੰਤ ਬਾਬਾ ਸੁੰਦਰ ਸਿੰਘ ਜੀ, ਜਿਹੜੇ 11ਵੇਂ ਮੁਖੀ ਸੀ ਦਮਦਮੀ ਟਕਸਾਲ ਦੇ। ਤੇ ਫਿਰ ਕਿਉਂਕਿ ਉਹਨਾਂ ਦੇ ਮਿਲਵਰਤ ਸੀਗੀ, ਜਾਣ ਪਛਾਣ ਸੀਗੀ, ਉਹ ਸਿੰਘ ਦਮਦਮੀ ਟਕਸਾਲ ਦੇ ਰੋਡੇ ਆਉਂਦੇ ਹੁੰਦੇ ਸੀਗੇ ਸੰਤ ਜੀ ਦਾ ਪਿੰਡ। ਤੇ ਫਿਰ ਜਦੋਂ ਉੱਥੇ ਆਉਂਦੇ ਸੀਗੇ ਉਹ ਪ੍ਰਚਾਰ ਕਰਦੇ ਸੀ। ਤੇ ਸੰਤ ਜੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਵਾਲੇ ਜਿਹੜੇ 12ਵੇਂ ਮੁਖੀ ਸੀ, ਉਹਨਾਂ ਦੀ ਕਥਾ ਸੁਣਦੇ ਸੀਗੇ। ਤੇ ਉਹ ਜਦੋਂ ਮਹੀਨਾ ਸਪੈਂਡ ਕਰਦੇ ਹੁੰਦੇ ਸੀ ਰੋਡੇ ਵਿਖੇ। ਤੇ ਇੱਕ ਦਿਨ ਉਹ ਸੰਤ ਬਾਬਾ ਗੁਰਬਚਨ ਸਿੰਘ ਜੀ ਦੀ ਕਥਾ ਸੁਣ ਕੇ ਸੰਤ ਜੀ ਦੇ ਮਨ ਵਿੱਚ ਇੱਕ ਭਾਵ ਆਈ ਕਿ ਉਹਨਾਂ ਨੇ ਹਰ ਰੋਜ਼ ਘੱਟ ਤੋਂ ਘੱਟ 21 ਜਪਜੀ ਸਾਹਿਬ ਦੇ ਪਾਠ ਕਰਨਾ ਸੀ। ਇੱਥੇ ਸੰਤ ਜੀ ਦੀ ਬਹੁਤ ਯੰਗ ਏਜ ਸੀਗੀ, ਜਿੱਦਾਂ 13-14 ਸਾਲ ਦੇ ਹੋਣਗੇ। 22 ਫਰਵਰੀ 1960 ਵਿੱਚ ਜੋ ਸੰਤ ਜੀ 13 ਸਾਲਾਂ ਦੇ ਸੀਗੇ, ਉਹਨਾਂ ਨੇ ਅੰਮ੍ਰਿਤ ਛਕਿਆ ਸੀਗਾ ਉਹਨਾਂ ਦੇ ਵੱਡੇ ਭਰਾ ਦੇ ਨਾਲ, ਜਿਹਨਾਂ ਦਾ ਨਾਮ ਹਰਜੀਤ ਸਿੰਘ ਜੀ ਸੀ। ਤੇ ਜਦੋਂ 16 ਸਾਲਾਂ ਦੇ ਸੀ, ਸੰਤ ਜੀ ਨੇ ਇੱਕ ਹੋਰ ਆਪਣੇ ਮਨ ਵਿੱਚ ਭਾਰਿਆ ਕਿ ਉਹਨਾਂ ਨੇ ਮੂਲ ਮੰਤਰ ਦਾ ਪਾਠ ਕਰਨਾ ਆ 15 ਤੋਂ 16 ਘੰਟੇ ਹਰ ਰੋਜ਼। ਤੇ ਉਹਨਾਂ ਨੇ ਇਹ ਜੋ ਹੈਬਿਟ ਸੀਗੀ ਉਹਨਾਂ ਨੇ ਕੰਟੀਨਿਊ ਕੀਤੀ ਸੀਗੀ, ਜਿੱਦਾਂ 42 ਦਿਨਾਂ ਲਈ, ਜੋ 42 ਦਿਨਾਂ ਲਈ। ਸੌਰੀ ਅਗਲੀ ਸਲਾਈਡ ਇੱਥੋਂ ਠੀਕ। ਆਹ ਫੋਟੋ ਵਿੱਚ ਇੱਥੇ ਹੈਗੇ ਸੰਤ ਜਰਨੈਲ ਸਿੰਘ ਜੀ ਜਦੋਂ ਉਹ 5 ਪਿਆਰਿਆਂ ਵਿੱਚ ਸ਼ਾਮਲ ਸੀਗੇ। ਇੱਥੇ ਹੁਣ ਕਾਫੀ ਓਲਡ ਸੀਗੇ, ਜਿੱਦਾਂ ਅਰਾਊਂਡ ਅਬਾਊਟ 22-ish। ਤੇ ਇੱਥੇ ਪੂਰੇ ਐਂਡ ਉੱਤੇ ਹੈਗੇ ਸੰਤ ਕਰਤਾਰ ਸਿੰਘ ਜੀ, ਜਿਹੜੇ 13ਵੇਂ ਮੁਖੀ ਸੀਗੇ ਦਮਦਮੀ ਟਕਸਾਲ ਦੇ। ਸ਼ੁਰੂ ਤੋਂ ਹੀ ਸੰਤ ਜੀ ਹਰ ਵਾਰ ਸੱਚੇ ਰਹਿੰਦੇ ਸੀਗੇ ਤੇ ਜੋ ਵੀ ਉਹ ਪ੍ਰੋਮਿਸ ਰੱਖਦੇ ਸੀਗੇ ਉਹਨੂੰ ਫੁਲਫਿਲ ਕਰਦੇ ਸੀਗੇ। ਜਿੱਦਾਂ ਇਹਦੇ ਬਾਰੇ ਇੱਕ ਸਾਖੀ ਵੀ ਆ ਕਿ ਇੱਕ ਦਿਨ ਕੋਈ ਹਿੰਦੂ ਟ੍ਰੇਡਸਮੈਨ ਸੀਗਾ ਤੇ ਉਹਨੇ ਸੰਤ ਜੀ ਨੂੰ ਦੱਸਿਆ ਕਿ ਉਹਨਾਂ ਦੇ ਕੁੜੀ ਦਾ ਵਿਆਹ ਆ ਤੇ ਉਹਨਾਂ ਨੂੰ ਦੁੱਧ ਚਾਹੀਦਾ ਆ। ਸੰਤ ਜੀ ਕਹਿੰਦੇ ਸੀ ਕੋਈ ਨਾ ਆਪਾਂ ਪੱਕਾ ਭੇਜੂਗੇ। ਤੇ ਫਿਰ ਜਦੋਂ ਵਿਆਹ ਦਾ ਦਿਨ ਆਇਆ ਕੋਈ ਵੇ ਨਹੀਂ ਸੀਗਾ ਦੁੱਧ ਨੂੰ ਡਿਲੀਵਰ ਕਰਨ ਲਈ, ਜਿੱਦਾਂ ਕੋਈ ਸੀਗਾ ਨਹੀਂ ਜਾਣ ਲਈ। ਤੇ ਉਦੋਂ ਗਰਮੀਆਂ ਦੇ ਮਹੀਨੇ ਸੀ, ਬਹੁਤ ਗਰਮੀ ਸੀਗੀ ਤੇ ਉਹਦਾ ਘਰ ਵੀ ਦੂਰ ਸੀਗਾ ਕਾਫੀ। ਤੇ ਕਿਉਂਕਿ ਸੰਤ ਜੀ ਨੇ ਪ੍ਰੋਮਿਸ ਕੀਤਾ ਸੀ ਕਿ ਦੁੱਧ ਦਊਗੇ, ਸੰਤ ਜੀ 7 ਕਿਲੋਮੀਟਰ ਤੁਰੇ ਹੀਟ ਵਿੱਚ। ਤੇ ਇੱਥੇ ਹਜੇ ਕਾਫੀ ਯੰਗ ਸੀਗੇ ਤੇ ਉਹ 7 ਕਿਲੋਮੀਟਰ ਗਰਮੀ 'ਚ ਤੁਰੇ ਉਹਨੂੰ ਦੁੱਧ ਫੜਾਉਣ ਲਈ। ਤੇ ਫਿਰ ਉਹ ਜਿਹੜਾ ਬੰਦਾ ਸੀਗਾ ਉਹਨੇ ਸੰਤ ਜੀ ਦਾ ਧੰਨਵਾਦ ਕਿਹਾ ਤੇ ਉਹ ਹੈਰਾਨ ਹੋਇਆ ਕਿ ਅਸੀਂ ਤੁਹਾਨੂੰ ਕਿੱਦਾਂ ਵਾਪਸ ਦੇ ਸਕਦੇ ਹਾਂ। ਤੇ ਸੰਤ ਜੀ ਕਹਿੰਦੇ ਕਿ ਉਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਕਿ ਦੁੱਧ ਅਸੀਂ ਡਿਲੀਵਰ ਕਰਨਾ ਤੇ ਉਹ ਸੱਚੇ ਰਹੇ ਸੀ ਪ੍ਰੋਮਿਸ ਨੂੰ। 1965 ਜਦੋਂ ਸੰਤ ਜੀ 18 ਸਾਲਾਂ ਦੇ ਸੀਗੇ, ਸੰਤ ਜਰਨੈਲ ਸਿੰਘ ਜੀ ਉਹ ਰਿਕਰੂਟ ਹੋਏ ਸੀਗੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਵਾਲੇ ਤੋਂ। ਤੇ ਉਹ
ਕੀ ਹੋਇਆ ਸੀਗਾ ਜਦੋਂ ਰੋਡੇ ਆ ਗਏ ਸੀ ਇਹਨੂੰ ਪ੍ਰੋਗਰਾਮ ਨੂੰ ਉਹ ਟਕਸਾਲ ਦੇ ਸਿੰਘ ਉਦੋਂ ਲੰਗਰ ਲਈ ਉਹ ਸਿੰਘ ਘਰ ਜਾਂਦੇ ਹੁੰਦੇ ਸੀਗੇ ਸੰਗਤਾਂ ਨੇ ਤੇ ਜਦੋਂ ਸੰਤ ਜੀ ਦੇ ਘਰੇ ਗਏ ਸੀਗੇ ਕਿਉਂਕਿ ਉਹਨਾਂ ਦੇ ਪਿਤਾ ਜੀ ਦੇ ਨਾਲ ਉਹ ਐਸੋਸੀਏਸ਼ਨ ਸੀਗੀ ਦਾਨਵੀ ਟਕਸਾਲ ਦੇ ਨਾਲ ਜਦੋਂ ਘਰੇ ਗਏ ਸੀ ਤੇ ਉਹਨਾਂ ਦੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ ਪੁੱਛਿਆ ਸੀਗਾ ਕਿ ਤੁਹਾਡੇ ਕੋਲ ਕਿੰਨੇ ਭਜੰਗੀ ਆ ਤੇ ਉਹਨਾਂ ਨੇ ਦੱਸਿਆ ਕਿ 7 ਤੇ ਫਿਰ ਉਹਨਾਂ ਨੇ ਕਿਹਾ ਕਿ ਇੱਕ ਮੈਨੂੰ ਭੇਜ ਦਿਓ ਤੇ ਫਿਰ ਉਹਨਾਂ ਨੇ ਸੰਤ ਜੀ ਦੇ ਪਿਤਾ ਜੀ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਜਿਹੜੇ ਮਰਜ਼ੀ ਚੁਣ ਲਓ ਤੇ ਫਿਰ ਸੰਤ ਬਾਬਾ ਗੁਰਬਚਨ ਸਿੰਘ ਜੀ ਨੇ ਸੰਤ ਜਰਨੈਲ ਸਿੰਘ ਜੀ ਨੂੰ ਚੁਣਿਆ ਸੀ ਤੇ ਜਦੋਂ ਇਸ ਤੋਂ ਬਾਅਦ ਚੋਂ ਸੰਤ ਜੀ ਗੁਰਦੁਆਰਾ ਨਾਭਾ ਸਾਹਿਬ ਨੂੰ ਗਏ ਸੀਗੇ ਤੇ ਉੱਥੇ ਉਹਨਾਂ ਨੇ ਗੁਰਬਾਣੀ ਸੰਥਿਆ ਗੁਰ ਇਤਿਹਾਸ ਤੇ ਦੂਜੀਆਂ ਸਿੱਖ ਦੀਆਂ ਜਿੱਦਾਂ ਸਿੱਖੀ ਦੀਆਂ ਸਿੱਖਾਵਾਂ ਸਿੱਖੀਆਂ ਸੀਗੀਆਂ ਤੇ ਆਹ ਫੋਟੋ ਹੈਗੀ ਗੁਰਦੁਆਰਾ ਨਾਭਾ ਸਾਹਿਬ ਦੀ ਜਿੱਥੇ ਉਹ ਗਏ ਸੀਗੇ ਤੇ ਉਹਨਾਂ ਦੇ ਉਸਤਾਦ ਦਾ ਨਾਮ ਸੀਗਾ ਬਾਬਾ ਕਰਤਾਰ ਸਿੰਘ ਜੀ ਪ੍ਰੇਮੀ ਓਕੇ ਸੰਤ ਜੀ ਨਾਲੇ ਉਹ ਗੁਰਮੁਖੀ ਵਿੱਚ ਤੇ ਗੁਰਬਾਣੀ ਸੰਥਿਆ ਵਿੱਚ ਉਹਨਾਂ ਨੂੰ ਬਹੁਤ ਪਤਾ ਸੀਗਾ ਪਰ ਉਹ ਫੀਲਡ ਦੇ ਵਿੱਚ ਵੀ ਕੰਮ ਕਰਦੇ ਸੀ ਜਿੱਦਾਂ ਖੇਤਾਂ 'ਚ ਤੇ ਉਹ ਬਹੁਤ ਸਟਰੋਂਗ ਸੀਗੇ ਤੇ ਜਦੋਂ ਕੰਮ ਕਰਦੇ ਸੀ ਹੱਥ ਦੇ ਨਾਲ ਕਰਦੇ ਸੀ ਤੇ ਨਾਲ ਨਾਲ ਸਿਮਰਨ ਵੀ ਕਰਦੇ ਸੀ ਤੇ ਹਰ ਸਾਲ ਨਾਲੇ ਉਹਦਾ ਮੋਸਟ ਈਅਰ ਉਹ ਟਕਸਾਲ ਦੇ ਸਿੰਘ ਨਾਲ ਹੀ ਰਹਿੰਦੇ ਸੀ ਪਰ ਜੂਨ ਤੋਂ ਅਗਸਤ ਵਿੱਚ ਜਦੋਂ ਗਰਮੀ ਦਾ ਮਹੀਨਾ ਸੀਗਾ ਸੰਤ ਜੀ ਵਾਪਸ ਆਉਂਦੇ ਸੀ ਰੋਡੇ ਨੂੰ ਤੇ ਉਹ ਹੈਲਪ ਕਰਦੇ ਹੁੰਦੇ ਸੀ ਆਪਣੇ ਪਰਿਵਾਰ ਨੂੰ ਫੀਲਡਸ ਵਿੱਚ ਤੇ ਸੰਤ ਜੀ ਬਹੁਤ ਕੰਪੈਸ਼ਨੇਟ ਸੀਗੇ ਔਰ ਹਰ ਵਾਰ ਜਿਹੜੇ ਐਨੀਮਲਸ ਸੀਗੇ ਉਹਨਾਂ ਨੂੰ ਕਾਈਂਡਨੈਸ ਨਾਲ ਤੇ ਬਹੁਤ ਨਾਈਸਲੀ ਟਰੀਟ ਕਰਦੇ ਹੁੰਦੇ ਸੀਗੇ ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ ਕਿ ਸੰਤ ਜੀ ਕਹਿੰਦੇ ਹੁੰਦੇ ਸੀ ਕਿ ਉਹ 21 ਜਪਜੀ ਸਾਹਿਬ ਕਰਨੇ ਸੀ ਜਦੋਂ ਯੰਗਰ ਸੀਗੇ ਤੇ ਫਿਰ ਸੰਤ ਬਾਬਾ ਗੁਰਬਚਨ ਸਿੰਘ ਜੀ ਨੇ ਉਹਨਾਂ ਨੂੰ ਪੁੱਛਿਆ ਸੀਗਾ ਕਿ ਤੁਸੀਂ ਕਿੰਨੇ ਕਰਦੇ ਆ ਜੋ ਸੰਤ ਜੀ ਨੇ ਕਿਹਾ 21 ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਹੁਣ 51 ਕਰਿਆ ਕਰੋ ਤੇ ਫਿਰ ਸੰਤ ਜੀ ਨੇ ਉਹਨਾਂ ਨੇ ਕਿਹਾ ਕਿ ਹਾਂਜੀ ਤੇ ਫਿਰ ਉਹਨਾਂ ਨੇ ਸਾਲ ਲਈ ਇੱਦਾਂ ਕੀਤਾ ਤੇ ਫਿਰ ਸਾਲ ਕਰਕੇ ਉਹਨਾਂ ਨੇ ਆਪਣੇ ਮਨ ਵਿੱਚ ਧਾਰਿਆ ਕਿ ਮੈਂ ਹੋਰ ਵੀ ਕਰ ਸਕਦਾ ਤੇ ਉਦੋਂ ਤੋਂ ਉਹਨਾਂ ਨੇ 101 ਜਪਜੀ ਸਾਹਿਬ ਹਰ ਰੋਜ਼ ਸ਼ੁਰੂ ਕਰਤੇ ਤੇ ਕੀ ਕਹਿੰਦੇ ਉਹਨਾਂ ਦੇ ਉਸਤਾਦ ਬਾਬਾ ਭਾਈ ਕਰਤਾਰ ਸਿੰਘ ਜੀ ਪ੍ਰੇਮੀ ਦੇ ਨਾਲ ਉਹਨਾਂ ਨੇ ਸ਼ੁਰੂ ਕੀਤਾ ਕਿ ਇੱਕ ਸਹਿਜ ਪਾਠ ਮਹੀਨੇ ਵਿੱਚ ਉਹਨਾਂ ਨੇ ਕਰਨਾ ਆ ਜਦੋਂ ਫਿਨਿਸ਼ ਕਰਨਾ ਤੇ ਨਾਲੇ ਹਰ ਰੋਜ਼ 101 ਜਪਜੀ ਸਾਹਿਬ ਕਰਦੇ ਸੀਗੇ 5 ਗ੍ਰੰਥੀ ਦੇ ਜਾਪ ਵੀ ਕਰਦੇ ਸੀਗੇ ਔਰ ਨਾਰਮਲ ਨਿਤਨੇਮ ਵੀ ਕਰਦੇ ਸੀਗੇ ਤੇ 51 ਅੰਗ ਪੜ੍ਹਦੇ ਸੀ ਹਰ ਰੋਜ਼ ਤੇ ਸਹਿਜ ਪਾਠ ਕੰਟੀਨਿਊ ਕਰਦੇ ਸੀ ਤੇ ਰਾਤ ਨੂੰ ਜਦੋਂ ਸ਼ਾਮ ਹੁੰਦੀ ਸੀ ਰਹਿਣਾ ਸਾਹਿਬ ਤੋਂ ਬਾਅਦ ਚ ਉਦੋਂ ਇੰਨੀ ਇਲੈਕਟ੍ਰਿਸਿਟੀ ਨਹੀਂ ਹੁੰਦੀ ਸੀ ਪੰਜਾਬ ਵਿੱਚ ਤੇ ਫਿਰ ਸੰਤ ਜੀ ਲੈਂਟਨ ਲਾਈਟ ਅਪ ਕਰਕੇ ਉਦੋਂ ਫਿਰ ਉਹ ਸਹਿਜ ਪਾਠ ਕੰਟੀਨਿਊ ਕਰਦੇ ਸੀਗੇ ਪੋਥੀਆਂ ਤੋਂ ਪੜ੍ਹ ਕਰਕੇ ਤੇ ਇੱਕ ਦਿਨ ਉਹ ਸੰਤ ਜੀ ਨੇ ਡਿਸੀਜਨ ਬਣਾਇਆ ਕਿ ਉਹਨਾਂ ਨੇ 40 to 45 ਡੇਜ਼ ਸਪੈਂਡ ਕਰਨੇ ਆ ਇਕੱਲਾ ਸਿਮਰਨ ਕਰਦੇ ਫਿਰ ਸੰਤ ਜੀ ਨੇ ਆਪਣੇ ਪਰਿਵਾਰ ਨੂੰ ਪੁੱਛਿਆ ਸੀਗਾ ਕਿ ਫੂਡ ਤੇ ਹੋਰ ਵੀ ਚੀਜ਼ਾਂ ਜਿੱਦਾਂ ਬਰਤਨ ਉਹਨਾਂ ਦੇ ਦਰਵਾਜ਼ੇ ਦੇ ਥੱਲੇ ਰੱਖ ਦੇਣ ਤੇ ਜੇ ਕੋਈ ਵੀ ਉਹਨਾਂ ਨੂੰ ਪੁੱਛੂਗਾ ਉਹਨਾਂ ਨੂੰ ਭੇਜ ਦਿਓ ਅਨਲੈਸ ਸੰਤ ਗਿਆਨੀ ਕਰਤਾਰ ਸਿੰਘ ਜੀ ਭਿੰਡਰਾਂਵਾਲੇ ਸੀਗੇ ਜੇ ਉਹ ਹੋਗੇ ਫਿਰ ਜੀ ਆਇਆਂ ਨੂੰ ਤੇ ਫਿਰ ਇਹ ਕਰਦੇ ਕਰਦੇ ਸੰਤ ਜੀ ਨੇ 22 ਤੋਂ 23 ਘੰਟੇ ਹਰ ਰੋਜ਼ ਸਿਮਰਨ ਕਰਨ ਲਈ ਕੀਤਾ ਤੇ ਫਿਰ ਜਿਹੜਾ ਘੰਟਾ ਕੁ ਰਹਿੰਦਾ ਸੀਗਾ ਉਹ ਉਦੋਂ ਆਰਾਮ ਕਰਦੇ ਸੀਗੇ ਜਾਂ ਨਹਾਉਂਦੇ ਧੋਂਦੇ ਸੀ ਤੇ ਇਹ 40 to 45 ਡੇਜ਼ ਲਈ ਹੈਬਿਟ ਕੰਟੀਨਿਊ ਕੀਤੀ ਸੀ ਤੇ ਸੰਤ ਜੀ ਦਾ ਵਿਆਹ 1968 ਵਿੱਚ ਹੋਇਆ ਸੀਗਾ ਬੀਬੀ ਪ੍ਰੀਤਮ ਕੌਰ ਨਾਲ ਬਿਲਾਸਪੁਰ ਵਿਖੇ ਤੇ ਉਹਨਾਂ ਦੀ ਪਤਨੀ ਆ ਤੇ ਉੱਥੇ 2 ਫੋਟੋ ਵਿੱਚ ਉਹਨਾਂ ਦੇ 2 ਭਜੰਗੀ ਆ ਭਾਈ ਈਸ਼ਰ ਸਿੰਘ ਜੀ ਤੇ ਭਾਈ ਇੰਦਰਜੀਤ ਸਿੰਘ ਜੀ ਇਹ ਯੰਗਰ ਆ ਉਹ ਓਲਡ ਆ ਠੀਕ ਹੈ the 14th leader of Taxal ਤੇ ਜਦੋਂ ਸੰਤ ਜੀ ਮੁਖੀ ਬਣੇ ਜਦੋਂ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਅਕਾਲ ਚਲਾਣਾ ਕਰ ਗਏ ਉਦੋਂ ਫਿਰ ਸੰਤ ਜਰਨੈਲ ਸਿੰਘ ਜੀ 14ਵੇਂ ਮੁਖੀ ਬਣ ਗਏ ਸੀ ਦਾਨਵੀ ਟਕਸਾਲ ਦੇ ਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਨੇ ਤੇ ਹੋਰ ਸਿੰਘ ਦਾਨਵੀ ਟਕਸਾਲ ਦੇ ਉਹਨਾਂ ਨੇ ਚੁਣਿਆ ਸੀ ਸੰਤ ਜੀ ਨੂੰ ਅਗਲੇ ਮੁਖੀ ਬਣਨ ਲਈ ਫਿਰ ਸੰਤ ਜੀ ਬਹੁਤ ਪਿੰਡਾਂ ਤੇ ਗਏ ਸੀ ਤੇ ਉਹਨਾਂ ਨੇ ਪ੍ਰਚਾਰ ਕੀਤਾ ਸੀਗਾ ਤੇ ਉਹਨਾਂ ਦੇ ਜਿੱਦਾਂ ਜਨ ਤੋਂ ਪਹਿਲਾਂ ਸੀਗੇ ਜਦੋਂ ਸੰਤ ਗਿਆਨੀ ਕਰਤਾਰ ਸਿੰਘ ਜੀ ਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਉਹ ਬਹੁਤ ਕੰਸਰਨ ਸੀਗੇ ਕਿ ਜਿੱਦਾਂ ਸਿੱਖਾਂ ਦੇ ਨਾਲ ਉਹ ਗਵਰਨਮੈਂਟ ਉਹਨਾਂ ਦੇ ਨਾਲ ਕਿੱਦਾਂ ਗਲਤ ਕਰਦੀ ਹੈ ਤੇ ਆਹ ਫੋਟੋ ਹੈਗੀ ਸੰਤ ਜੀ ਦੀ ਦਸਤਾਰਬੰਦੀ ਜਦੋਂ ਉਹ ਮੁਖੀ ਬਣੇ ਸੀਗੇ Next.
ਤੇ ਫਿਰ ਧਰਮੀ ਯੁੱਧ ਮੋਰਚਾ ਦੀ ਸ਼ੁਰੂਆਤ ਹੋ ਗਈ ਤੇ ਇਹ ਜੁਲਾਈ 1982 ਵਿੱਚ ਸ਼ੁਰੂ ਹੋਇਆ ਸੀਗਾ ਤੇ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਸੀਗੀ ਤੇ ਇਹਦਾ original purpose ਕੀ ਸੀਗਾ ਕਿ ਧਰਮੀ ਯੁੱਧ ਮੋਰਚਾ ਦਾ ਕਿ ਭਾਈ ਅਮਰੀਕ ਸਿੰਘ ਜੀ ਤੇ ਬਾਬਾ ਠਾਰਾ ਸਿੰਘ ਜੀ ਦੀ ਉਹ ਕੀ ਕਹਿੰਦੇ ਰਿਹਾਈ ਹੋ ਜਾਵੇ ਕਿਉਂਕਿ ਉਹਨਾਂ ਨੂੰ ਪੁਲਿਸ ਨੇ ਉਹਨਾਂ ਨੂੰ ਗਲਤ ਫੜ ਲਿਆ ਸੀਗਾ ਤੇ ਇਹ ਮੋਰਚਾ ਹੋਰ ਵੀ ਫਰਦਰ ਡਿਵੈਲਪ ਹੋ ਗਿਆ ਸੀ ਪੰਥ ਵਿੱਚ ਤੇ ਉਹ ਅਨੰਦਪੁਰ ਸਾਹਿਬ ਦਾ ਮਤਾ ਇੱਥੋਂ ਜਿੱਦਾਂ ਸ਼ੁਰੂ ਹੋਇਆ ਸੀਗਾ। ਆਹ ਫੋਟੋ ਹੈਗੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਨ ਦੀ ਮੋਰਚੇ ਦੀ ਸ਼ੁਰੂਆਤ ਤੇ ਉਹ ਫੋਟੋ ਹੈਗੀ ਅਰਦਾਸ ਤੋਂ ਬਾਅਦ ਸੰਤ ਜੀ ਪ੍ਰਚਾਰ ਕਰਦੇ ਅਕਾਲ ਤਖਤ ਸਾਹਿਬ ਦੇ ਬਾਅਦ। ਨੈਕਸਟ ਹੈਗਾ ਅਨੰਦਪੁਰ ਸਾਹਿਬ ਦਾ ਮਤਾ। ਇਹ ਬੇਸਿਕਲੀ ਸੀਗਾ ਕਿ ਉਹ ਇਹਦੇ ਡਿਮਾਂਡਸ ਰੱਖੇ ਸੀਗੇ ਤੇ ਡਿਮਾਂਡ ਕੀ ਸੀਗੇ ਕਿ ਸਟੇਟਾਂ ਨੂੰ ਹੋਰ ਪਾਵਰ ਮਿਲੇ ਜਿੱਦਾਂ ਅਮਰੀਕਾ ਵਿੱਚ ਉਹ ਸਟੇਟ ਆਪਣੇ ਆਪ ਦੇ ਲਾਅ ਕੱਢ ਸਕਦੇ ਆ ਤੇ ਉਹ ਜਿੱਦਾਂ ਆਪ ਦੇ ਡਿਫਰੈਂਟ ਚੀਜ਼ਾਂ ਕਰ ਸਕਦੇ ਆ। ਸੰਤ ਜੀ ਚਾਹੁੰਦੇ ਸੀਗੇ ਕਿ ਇੰਡੀਆ ਵਿੱਚ ਵੀ ਇੱਦਾਂ ਹੋਣ ਕਿ ਹੋਰ ਸਟੇਟਾਂ ਨੂੰ ਆਪਣੇ ਹੋਰ ਮਿਲਣ ਕਿਉਂਕਿ ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਕਿ ਇੰਡੀਆ ਮਲਟੀ ਕਲਚਰਲ ਮਲਟੀ ਰਿਲੀਜੀਅਸ ਕੰਟਰੀ ਆ ਉੱਥੇ ਸਿੱਖ ਹਿੰਦੂ ਮੁਸਲਮਾਨ ਸਾਰੇ ਰਹਿੰਦੇ ਆ ਤੇ ਸਾਰਿਆਂ ਦੇ ਜਿੱਦਾਂ ਉਹ ਰਿਲੀਜੀਅਸ ਭਾਵ ਡਿਫਰੈਂਟ ਆ ਤੇ ਫਿਰ ਉਹਦੇ ਕਰਕੇ ਉਹ ਚਾਹੁੰਦੇ ਸੀ ਕਿ ਸਾਰੇ ਆਪਣੇ ਆਪ ਦੇ ਅਕੋਰਡਿੰਗ ਲਾਅ ਬਣਾ ਸਕਣ ਤੇ ਇਹ ਵੀ ਚਾਹੁੰਦੇ ਸੀ ਅਨੰਦਪੁਰ ਸਾਹਿਬ ਦੇ ਮਤੇ ਵਿੱਚ ਕਿ ਪੰਜਾਬ ਨੂੰ ਜਿਹੜੇ ਪਾਣੀ ਆਉਂਦੇ ਰਾਈਟਸ ਆ ਤੇ ਉਹ ਵਾਪਸ ਮਿਲਣ ਤੇ ਜਿਹੜਾ ਪੰਜਾਬ ਵਿੱਚ ਪੰਜਾਬੀ ਸਪੀਕਿੰਗ ਏਰੀਆ ਵੀ ਵਾਪਸ ਆਉਣ ਕਿਉਂਕਿ ਉਹ ਗੌਰਮੈਂਟ ਨੇ ਰੋਕਿਆ ਸੀਗਾ ਉਹਨਾਂ ਨੂੰ ਬੋਲਣ ਲਈ। ਸੰਤ ਜੀ ਵੀ ਇਕੁਆਲਿਟੀ ਵਿੱਚ ਬਹੁਤ ਬਲੀਵ ਕਰਦੇ ਸੀਗੇ ਤੇ ਫਿਰ ਉਹਨਾਂ ਨੇ ਵੈਲਫੇਅਰ ਪ੍ਰੋਗਰਾਮ ਸ਼ੁਰੂ ਕੀਤੇ ਸੀਗੇ ਕਿ ਜਿਹੜੇ ਲੋਅਰ ਕਾਸਟ ਦੇ ਆ ਉਹਨੂੰ ਜਿੱਦਾਂ ਹੋਰ ਜਿੱਦਾਂ ਸਪੋਰਟ ਕਰਨੀ ਤੇ ਉਹਨਾਂ ਨੇ ਵੂਮਨਸ ਦੇ ਵੀ ਇਕੁਅਲ ਰਾਈਟ ਸ਼ੁਰੂ ਕੀਤੇ ਸੀਗੇ ਕਿ ਜਿੱਦਾਂ ਇਨਹੈਰੀਟੈਂਸ ਫॉर ਵੂਮਨਸ ਐਕਸੈਟਰਾ ਤੇ ਇੱਕ ਹੋਰ ਵੀ ਚੀਜ਼ ਸੀਗੀ ਉਹ ਚਾਹੁੰਦੇ ਸੀਗੇ ਕਿ ਆਪਾਂ ਸਾਰੇ ਸਿੱਖ ਹਥਿਆਰ ਰੱਖਣ ਤੇ ਆਪਣੇ ਕੋਲ ਰਾਈਟ ਹੋਵੇ ਕਿ ਆਪਾਂ ਹਥਿਆਰ ਰੱਖੀਏ ਤੇ ਆਪਣੇ ਆਪ ਦੀ ਬਚਾਅ ਕਰ ਸਕਣ। ਨੈਕਸਟ ਹੈਗਾ ਕਿ ਅਕਾਲ ਤਖਤ ਸਾਹਿਬ ਕਿਉਂ ਚੁਣਿਆ ਗਿਆ ਸੀਗਾ ਕਿ ਜਿੱਦਾਂ ਇੱਥੇ ਮੋਰਚਾ ਕਿਉਂ ਸ਼ੁਰੂ ਕੀਤਾ ਸੀਗਾ ਤਾਂ ਕਰਕੇ ਸੀਗਾ ਕਿਉਂਕਿ ਪਹਿਲਾਂ ਵੀ ਬਹੁਤ ਮੋਰਚੇ ਜਿੱਦਾਂ ਪੰਜਾਬੀ ਸੂਬਾ ਮੋਰਚਾ ਉਹ ਵੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕੀਤੇ ਸੀਗੇ 19th ਸੈਂਚੁਰੀ ਵਿੱਚ ਤੇ ਫਿਰ ਜਦੋਂ ਅਰਲੀ ਪੰਜਾਬੀ ਸੂਬਾ ਮੋਰਚਾ ਚੱਲ ਰਿਹਾ ਸੀਗਾ ਇੰਡੀਅਨ ਆਰਮੀ ਨੇ ਪਹਿਲਾਂ ਵੀ ਇਨਵੇਡ ਕੀਤਾ ਸੀਗਾ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ 1955 ਵਿੱਚ ਤੇ ਜਿਹੜੇ ਉੱਥੇ ਪੀਸਫੁਲ ਪ੍ਰੋਟੈਸਟਰ ਸੀਗੇ ਜਿਹੜੇ ਮੋਰਚੇ ਸ਼ਾਮਲ ਸੀਗੇ ਉਹਨਾਂ ਨੂੰ ਕੁੱਟਿਆ ਗਿਆ ਤੇ ਕਈਆਂ ਨੂੰ ਸ਼ਹੀਦ ਵੀ ਕੀਤਾ ਗਿਆ ਤੇ ਸੰਤ ਜੀ ਕਹਿੰਦੇ ਜੀ ਗੌਰਮੈਂਟ ਨੇ ਕਦੇ ਵੀ ਫਿਰ ਅਟੈਕ ਕੀਤਾ ਫਿਰ ਤੇ ਉਹਨਾਂ ਨੇ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਡਿਸਟਰਬ ਕੀਤੀ ਉਹ ਵਾਪਸ ਵੀ ਉਹ ਅਟੈਕ ਕਰੂਗੇ। ਨੈਕਸਟ ਹੈ ਸ਼ਹੀਦੀ 1 ਜੂਨ 1984 ਵਿੱਚ ਸੈਂਟਰਲ ਰਿਜ਼ਰਵ ਪੁਲਿਸ ਫੋਰਸ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਕੰਪਲੈਕਸ ਉੱਤੇ ਓਪਨ ਫਾਇਰ ਕੀਤਾ ਸੀਗਾ ਤੇ ਫਿਰ 4 ਜੂਨ ਨੂੰ 1984 ਵਿੱਚ ਇੰਡੀਅਨ ਆਰਮੀ ਨੇ ਫੁੱਲ ਸਕੇਲ ਅਟੈਕ ਲਾਂਚ ਕਰਤਾ ਤੇ ਉਹਨਾਂ ਨੇ ਸ੍ਰੀ ਹਰਿਮੰਦਰ ਸਾਹਿਬ ਨੂੰ ਇਨਵੇਡ ਕਰਤਾ ਤੇ ਫਿਰ ਸਿੰਘਾਂ ਨੇ ਵੀ ਵਾਪਸ ਲੜਾਈ ਲੜੀ ਜੰਗ ਹੋਈ ਸੀਗੀ ਤੇ ਉਹਨਾਂ ਨੇ ਇੰਡੀਅਨ ਸਾਈਡ ਤੇ ਜਿਹੜੀ ਆਰਮੀ ਨੂੰ ਉਹਨਾਂ ਨੂੰ ਕਾਫੀ ਇੰਜਰ ਕੀਤਾ ਗਿਆ ਤੇ 6 ਜੂਨ ਨੂੰ ਸੰਤ ਜੀ ਸ਼ਹੀਦ ਹੋ ਗਏ ਸੀ। ਵੀਡੀਓ ਪਲੇ ਕਰ ਦਿਓ।